आप जी देख रहे हो प्रोग्राम गुरमत विचार। साडे अज दे विद्वान ने भाई सुरिंदर सिंह जी गौरी दुबई वाले। सो भाई साहब जी, आपां एक ओंकार की गल की सी कि एक परमात्मा हर एक जगह पर व्यापक है। सर्ब सांझी वालता का यह उपदेश है जो सतगुरु सच्चे पातशाह जी ने सब तो पहला दृढ़ करवाया। अगे सत नाम का कंसैप्ट है कि इंस जे परमेश्वर सच्चा है तो कि इंसान नूं भी अपने जीवन में सच नूं लागू नहीं करना चाहिए। देखो जी, ये तो हूँ सानू ना मतलब एक बड़ी अच्छे डूंगे विचार हैगी है जी कि जड़ा परमात्मा हैगा कुछ भी कह लो यह एक कायम हैगा। जी कायम बाकी जितने भी असी हैगे हाँ जी असी जड़े कि सदी भी नहीं रहन वाले, जी बिन पर एक सजावे जड़ा नाम है जी एक प्रभु परमात्मा हैगा आ जी उस तो कोई भी नाम लै लो कोई भी रूप कह लो वह तो बेशुमार अथाह अग्नि तोले हैगा आ उसका कोई स्वरूप बयान नहीं कर सकते। हाँ पर यह भी गुरबाणी अलग के सत स्वरूप पर जिन मान्या करण करावन तो मूल पछाने जी मतलब अपने मन के अपनी सोच में अपनी इंद्रिया के असी स्वरूप अपने रखड़ा मन के गुणा का उसके संस्कार का उसके भलाई का उसकी वड्याई का उसकी बहमा का उसके स्वरूप असी रखना है। मतलब शरीर करके नहीं रखना है पर गुणा करके स्वरूप रखना है। जो असं गुणा करके स्वरूप अपने मन च रखांगे तो जे बाबा नंद सिंह जी ने अगर अपने हिरदे के अगर गुरु नानक का स्वरूप मन च रखा सीगा, बाबा जवंत सिंह जी ने अपने मन के स्वरूप रखा सीगा और उन्होंने दृढ़ता की सीगी कि जिस तरह के भगत धरने की मिसाल लई हैगी आ तो कहिंदे कि वे अगर मेरा गुरु नानक जी दी गुरु ग्रंथ साहिब दर्शन प्रकट नहीं दे सकता हैगा। जद कि असीं सतनाम अगर कहीए तो हैगा साडे अंदर ही हैगा आ पर सुन देखदा नहीं हैगा, पर देखेगा कौन जो साडे अंदर दृढ़ता आ जाएगी साडे अंदर एक विश्वास आ जाएगा। तो फिर जिस तरह के बाबा नाम सिंह जी ने अरदासां कीतियां लंगर नूं भोग लगाओ भुखे पाने रहे ने रोज सवेरे जंगल च गए ने रस्ता लिया ने तैयार कीतिया लंगर तैयार किया लंगर भोग लगवाया नहीं भोग लगा पर सतनाम जो अंदर उन्होंने एक विश्वास जो अंदर तो विश्वास नगा अगर करा कुछ भी स्वरूप अगर परमात्मा अपने हिदे च रखा तो जरूरी गल है कि सानू साडा उहदे नाल मिलाप हो जाएगा। संसार च असी जड़ी भगती करते हैं नाम जपते हैं कोई चंगे कर्म करते है उहदे पिछे साडा एक पदार्थ मतलब हुंदा है पदार्थ का मतलब हुंदा है कि मेरा चंगा परिवार होवे मैं देश विदेश चले जावां या कुछ भी हो जाए पर वेले ही मनुख होणगे जिहड़े कहणे कि मैनूं उस परमात्मा दे नाल मेरा मिलाप हो जावे। अगर साडे सामने परमात्मा आ भी जाएगा तो असीं नहीं इस नूं मन्नांगे कि शायद परमात्मा नहीं आएगा, पर जदों कि कबीर जैसे दे बंदे दे घर जिहड़े सी कि ईरखा लोकां ने चिट्ठिया पत्रा पाते के भंडारा होगा, पर जो कबीर जी से अपने उस परमात्मा की भगती च लगे रहे मस्त रहे ने जितना भी मिसाल देख लवो तो यह जो सतनाम है जाहर होके परमेश्वर ने भगतां दी पैज रखी जी भगतां दी पैज रख दिया है जी जिहड़ा भी कि उन्हें सच्चे मन नाल याद करता है हाजर नाजर होके गुरबाणी कहिंदे ने कि भगतां दी सदा तू रखदा हर जो दूर तू रखदा आया प्रहलाद जने राख ले हर जो हर ना कशमार पहुंचाया जी। नाल गुरबाणी के गुरमुखों नूं प्रतीत है हुण बाबा नंद सिंह सीगे जिन्हां दे अंदर गुरमुखों दे हिरदे च इक प्रतीत सीगी मालक दे प्रति जदों मालक दे प्रति प्रतीत सीगी तां उहनां नूं की सी कि सतनाम दे दर्शन हो गए गुरु नानक दे दर्शन प्रतक दर्शन हो गए और इक वार नहीं कई वार दर्शन होए ने जी। वाकई जे सच्चे मन विच असीं वी उस सच्चे परमेश्वर दा अक्ष जिहड़ा है उहनूं दृढ़ करांगे तां उस सच दी झलक सानूं बाहरों वी मिल जाएगी जिवें खालक खलक खल हां जी पहला सच अंदर होवे फिर उहदा बाहर जी फिर उहदा बाहर परछावां जिहड़ा है उस सच दा पए के जी खालक खलक खलक मैं खालक पूर रहियो सब ठाई। पर सब तों वड्डी गुरबाणी दा फलसफा इही हैगा कि जो भी कुछ तू अगर संसारी काम करना तेरे अंदर होवे जो तेरे अंदर होएगा ते अपने आप तेनु ओह जिहा प्रगटावा नजर आएगा जी जी बिल्कुल भाव कि साडे आपे नु ही सुधारना है असी गुरबाणी दे राही अपने आपे नु सुधारना है कि सच करनी सच तां कि रहत सच हिरदे सतमुख कहत जी साडा अमली जीवन ते जीवन दे असूल साडे इक होने चाहीदे ने जी। ਇਹ ਨਹੀਂ ਕਿ ਕਈ ਵਾਰੀ ਸਾਡੀ ਅੰਦਰੋਂ ਸੋਚ ਕੁਝ ਹੋਰ ਹੁੰਦੀ ਹੈ ਪਰ ਬਾਹਰੀ ਅਸੀਂ ਹੋਰ ਵਿਖਾਵਾ ਕਰਦੇ ਹਾਂ ਫਿਰ ਅਸੀਂ ਲੋਕਾਂ ਨੂੰ ਉਲਾਂਭਾ ਦਿੰਦੇ ਹਾਂ ਕਿ ਪਤਾ ਨਹੀਂ ਮੇਰਾ ਕੰਮ ਕਿਉਂ ਨਹੀਂ ਉਸ ਸਬਰ ਦਾ ਮੈਨੂੰ ਮੁਸ਼ਕਲਾਂ ਕਿਉਂ ਆ ਰਹੀਆਂ ਮੈਨੂੰ ਵਿਗੜਾਂ ਕਿਉਂ ਆ ਰਹੀਆਂ ਪਰ ਇਹ ਨਹੀਂ ਕਿ ਅਸੀਂ ਆਪਣੇ ਅੰਦਰ ਨਹੀਂ ਸਰੋਤ ਸੁਧਾਰਦੇ ਹੈਗੇ ਜੀ ਬਿਲਕੁਲ
ਭਾਈ ਸਾਹਿਬ ਜੀ, ਬਾਹਰੀ ਭੇਖ ਕਈ ਵਾਰੀ ਆਮ ਤੌਰ ਤੇ ਜ਼ਿਆਦਾ ਜਿਹੜੇ ਕਾਰਜ ਨੇ ਧਰਮ ਦੇ ਕਾਰਜ ਨੇ ਉਹ ਕਈ ਵਾਰੀ ਅਸੀਂ ਦੁਨਿਆਵੀ ਸੋਭਾ ਲੈਣ ਲਈ ਜ਼ਿਆਦਾ ਕਰ ਜਾਂਦੇ ਹਾਂ। ਮੰਨ ਲਓ ਅਸੀਂ ਕਿਸੇ ਨੂੰ ਦਾਨ ਵੀ ਦੇਣਾ ਹੋਵੇ, ਉਹ ਵੀ ਅਸੀਂ ਬੜਾ ਦਿਖਾ ਕੇ ਬੜਾ ਅਨਾਊਂਸ ਕਰਕੇ, ਜਾਂ ਮੰਨ ਲਓ ਅਸੀਂ ਗੁਰੂ ਘਰ ਦੀ ਸੇਵਾ ਵਿੱਚ ਕੋਈ ਯੋਗਦਾਨ ਪਾਇਆ ਤਾਂ ਅਸੀਂ ਸਰੋਪੇ ਦੀ ਮੰਗ ਕਰਦੇ ਹਾਂ। ਸੋ ਇਹ ਸਾਡੇ ਕਰਮ ਜਿਹੜੇ ਨੇ ਇਹ ਮੇਰੇ ਖਿਆਲ ਵਿੱਚ ਕੋਈ ਆਤਮਕ ਤਰੱਕੀ ਨਹੀਂ ਸਾਨੂੰ ਦਿੰਦੇ ਹੋਣੇ ਜਦੋਂ ਅਸੀਂ ਵਿਖਾਵੇ ਵਿੱਚ ਆ ਜਾਂਦੇ ਹਾਂ। ਬਿਲਕੁਲ ਸਹੀ ਗੱਲ ਜੀ, ਮੈਂ ਤੁਹਾਡੇ ਇਸ ਗੱਲ ਨੂੰ ਸਹਿਮਤ ਹੈਗਾ ਜੀ। ਕਈ ਵਾਰੀ ਮਤਲਬ ਅਗਰ ਵਿਦਵਾਨਾਂ ਦੇ ਮਹਾਂਪੁਰਖਾਂ ਦੇ ਅਗਰ ਬਚਨ ਸੁਣੀਏ ਨਾ ਜੀ, ਤਾਂ ਕਹਿੰਦੇ ਕਿ ਵੀ ਦਾਨ ਦਵੋ ਤਾਂ ਇੱਕ ਹੱਥ ਨਾਲ ਦਾਨ ਤੇ ਦੂਜੇ ਹੱਥ ਨਾਲ ਪਤਾ ਲੱਗੇ ਜੀ। ਦਾਨ ਕਦੇ ਦੇਣਾ, ਬਜ਼ੁਰਗ ਕਹਿੰਦੇ ਸਮੇਂ ਪੁਰਾਣੇ ਸਮੇਂ ਦੀ ਗੱਲ ਹੈ ਕਿ ਵੀ ਦਾਨ ਦੇ ਜਾ ਤਾਂ ਗੁਰਦੁਆਰੇ ਦੁਪਹਿਰ ਦੇ ਟਾਈਮ ਜਾਓ ਜਿਸ ਕਿ ਕੋਈ ਨਹੀਂ ਹੁੰਦਾ ਜੀ। ਅੱਜ ਕੱਲ੍ਹ ਚਲੋ ਸ਼੍ਰੀ ਹਰਿਮੰਦਰ ਸਾਹਿਬ ਜਾਓ ਤਾਂ 24 ਘੰਟੇ ਰੌਣਕਾਂ ਨੇ ਜੀ, ਪਰ ਇਹ ਕਹਿਣ ਦਾ ਕੀ ਹੈਗਾ ਕਿ ਦਾਨ ਬਿਲਕੁਲ ਗੁਪਤ ਰੱਖੀਏ ਔਰ ਗੁਪਤ ਦਾਨ ਜਿਹੜਾ ਹੈਗਾ ਉਹੀ ਪ੍ਰਫੁੱਲਤ ਹੋਵੇਗਾ ਜੇ ਅਸੀਂ ਉਹਨੂੰ ਦਿੱਤਾ ਦਾਨ ਨਾ ਸਿਰ ਸ਼ੋ ਕਰਬਾਜੀ ਕਰਾਂ ਜੀ, ਉਹ ਸਾਡੀ ਹਉਮੈ ਹੀ ਉਹ ਜਿਹੜਾ ਸਾਡਾ ਆਨੰਦ ਲੈ ਲੈਂਦੀ ਹੈ ਪਰਵਾਹ ਨਹੀਂ ਹੋਵੇਗਾ ਜੀ। ਜੀ, ਅਸੀਂ ਦਰਸ਼ਕਾਂ ਨੂੰ ਦੱਸ ਦਈਏ ਕਿ ਗੁਰਮਤਿ ਵਿਚਾਰ ਪ੍ਰੋਗਰਾਮ ਲਾਈਵ ਹੈ ਰੋਜ਼ ਦੀ ਤਰ੍ਹਾਂ, ਤੇ ਆਪ ਜੀ ਲਾਈਵ ਕਾਲਿੰਗ ਦੇ ਰਾਹੀਂ ਗੁਰਮਤਿ ਪ੍ਰਤੀ, ਗੁਰ ਇਤਿਹਾਸ ਪ੍ਰਤੀ, ਗੁਰਬਾਣੀ ਪ੍ਰਤੀ ਆਪਣਾ ਕੋਈ ਵੀ ਸਵਾਲ ਜਿਹੜਾ ਹੈ ਉਹ ਸਾਨੂੰ ਕਾਲ ਕਰਕੇ ਪੁੱਛ ਸਕਦੇ ਹੋ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਕੇ। ਸੋ ਸਾਡੇ ਅੱਜ ਦੇ ਵਿਦਵਾਨ ਨੇ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ ਗੌਰੀ ਦੁਬਈ ਵਾਲੇ। ਭਾਈ ਸਾਹਿਬ ਜੀ, ਆਪਾਂ ਰਹਿਤ ਦੀ ਗੱਲ ਕੀਤੀ, ਨਾਮ ਦੀ ਗੱਲ ਕੀਤੀ, ਪਰਮੇਸ਼ਰ ਦੀ ਗੱਲ ਕੀਤੀ, ਜੇ ਅਸੀਂ ਗੁਰਬਾਣੀ ਦੀ ਗੱਲ ਕਰੀਏ ਤੇ ਹਰ ਇੱਕ ਸਿੱਖ ਵਾਸਤੇ ਸਹਿਜ ਪਾਠ ਕਰਨਾ, ਗੁਰੂ ਦੇ ਦਰਸ਼ਨ ਕਰਨੇ ਇਹ ਵੀ ਜ਼ਰੂਰੀ ਨੇ ਜੀ। ਕਿਸੇ ਵੀ ਮਹਾਂਪੁਰਖਾਂ ਦੀ ਤੁਸੀਂ ਸੰਗਤ ਕਰੋਗੇ ਜੀ, ਕਿਉਂਕਿ ਜਿਹੜਾ ਵੀ ਕੋਈ ਜਗਿਆਸੂ ਹੈਗਾ, ਜਿਸ ਤਰ੍ਹਾਂ ਮੈਂ ਆ, ਬੱਚੀ ਆ, ਜਾਂ ਕੋਈ ਵੀ ਜਿਹੜਾ ਹੈਗਾ ਆ ਜੀ, ਜ਼ਰੂਰੀ ਗੱਲ ਹੈ ਕਿ ਉਹ ਕਿਸੇ ਨਾ ਕਿਸੇ ਕੋਲੋਂ ਮਾਰਗ ਲੈਂਦਾ ਹੈ ਜੀ। ਬਿਲਕੁਲ, ਜੇਕਰ ਜਿਸ ਤਰ੍ਹਾਂ ਮੈਂ ਆਪਣਾ ਕਵਾਂ, ਮੈਂ ਆਪਣੀ ਮਾਂ ਤੋਂ ਜ਼ਿਆਦਾ ਮਾਰਗ ਲਿਆ, ਜਾਂ ਮੈਂ ਕਵਾਂ ਮੈਂ ਗੁਰਦੁਆਰੇ ਸਾਹਿਬ ਤੋਂ ਭਾਈ ਸਾਹਿਬ ਤੋਂ ਮਾਰਗ ਲਿਆ ਹੈਗਾ ਆ, ਜਾਂ ਮੈਂ ਕਹਿ ਲਓ ਕਿ ਮੈਂ ਕਿਸੇ ਮਹਾਂਪੁਰਖਾਂ ਦੇ ਕੋਲੋਂ ਮਾਰਗ ਲਿਆ ਹੈਗਾ ਆ, ਜਦੋਂ ਇਹ ਮਹਾਂਪੁਰਖਾਂ ਦੀ ਸੰਗਤ ਕਰੋ ਤਾਂ ਮਹਾਂਪੁਰਖ ਤੁਹਾਨੂੰ ਇਹੀ ਕੰਮ ਕਰਦੇ ਨੇ ਕਿ ਭਾਈ ਜਦੋਂ ਤੁਹਾਡੇ ਮਨ 'ਚ ਲੱਗਾ ਕੋਈ ਮੇਰੇ ਕੋਈ ਨਵਾਂ ਕੰਮ ਹੈ, ਕੋਈ ਪੀੜਾ ਹੈ, ਕੋਈ ਮੁਸ਼ਕਲ ਹੈ, ਕੋਈ ਮੈਂ ਅਰਦਾਸ ਕਰਨੀ ਆ, ਵੈਸੇ ਤਾਂ ਅਸੀਂ ਅਰਦਾਸ ਹਰ ਵੇਲੇ ਮਾਲਕ ਦੇ ਚਰਨਾਂ 'ਚ ਕਰਨੀ ਹੈਗੀ ਆ, ਜਦੋਂ ਤੂੰ ਅਰਦਾਸ ਕਰਨੀ ਹੈ ਤੇਰਾ ਸਿਮਰਨ ਵਧਾ ਦੇ, ਔਰ ਮਹਾਂਪੁਰਖਾਂ ਸਿਮਰਨ ਦੇ ਨਾਲ ਕਹਿਣਗੇ ਕਿ ਭਾਈ ਤੁਸੀਂ ਆਪਣਾ ਰੋਜ਼ ਦਾ ਨਿਤਨੇਮ ਦਾ ਪਾਠ ਕਰਿਆ ਕਰੋ, ਪੰਜਾਬ ਪਾਠ ਸੁਖਮਨੀ ਸਾਹਿਬ ਦੇ ਕਰਿਆ ਕਰੋ, ਨਾਲ ਹੀ ਮਹਾਂਪੁਰਖ ਸਾਨੂੰ ਇਸ ਗੱਲੋਂ ਬੜੀ ਹਦਾਇਤ ਕਰਦੇ ਨੇ ਕਿ ਤੁਸੀਂ 1 ਮਹੀਨੇ ਦੇ ਵਿੱਚ ਆਪਣਾ ਸਹਿਜ ਪਾਠ ਆਪ ਕਰਨਾ ਜੀ। ਬਿਲਕੁਲ, ਜਦੋਂ ਅਸੀਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਸਰਲ ਹੋ ਗਿਆ ਹੈ ਕਿ ਮਤਲਬ ਸਹਿਜ ਪਾਠ ਕਰਨ ਦਾ ਤਾਂ ਮਤਲਬ ਹੋ ਗਿਆ ਨਾ ਕਿ ਸੈਂਚੀਆਂ ਜਾਂ ਮਹਾਰੇ ਤਾਬੇ ਤੇ ਬੈਠ ਕੇ ਸਹਿਜ ਪਾਠ ਕਰਨਾ ਹੈਗਾ ਆ, ਤੇ ਤਾਂ ਹੀ ਹੈਗਾ। ਔਰ ਇੱਕ ਮਤਲਬ ਇੱਕ ਪਰਿਵਾਰ ਦੇ ਲਈ ਕੋਈ ਮੁਸ਼ਕਿਲ ਗੱਲ ਨਹੀਂ ਹੈ ਕਿ ਰੋਜ਼ ਪਿਆਂਗ ਐਵਰੇਜ ਪਿਆਂਗ ਕਰਨੇ, ਕੋਈ ਮੁਸ਼ਕਿਲ ਵਾਲੀ ਗੱਲ ਨਹੀਂ ਹੈਗੀ। ਜਦੋਂ ਤੁਸੀਂ ਆਪਣਾ ਨਿਤਨੇਮ ਦਾ ਪਾਠ ਕਰਦੇ ਹੈਗੇ ਹੋ ਤੇ ਇਸੇ ਤਰ੍ਹਾਂ ਤੁਸੀਂ 2 ਘੰਟੇ ਲਾ ਕੇ ਤੁਹਾਡੇ ਪਿਆਂਗ 60 ਅੰਗ 40 ਅੰਗ ਰੋਜ਼ ਕਰੋਗੇ ਤਾਂ 1 ਮਿੰਟ ਸਹਿਜ ਪਾਠ ਹੋ ਜਾਏਗਾ। ਔਰ ਨਾਲੇ ਇਸ ਤਰ੍ਹਾਂ ਸੀ ਕਿ ਪਹਿਲਾਂ ਤਾਂ ਜੇ ਕਿ ਗੁਰਬਾਣੀ ਦੀ ਸੰਥਿਆ ਲੈਣ ਦੇ ਲਈ ਸਾਨੂੰ ਵਿਦਿਆਲਿਆ 'ਚ ਜਾਣਾ ਪੈਂਦਾ, ਟਕਸਾਲਾ ਜਾਣਾ ਪੈਂਦਾ ਸੀਗਾ, ਹੁਣ ਤਾਂ ਮੋਬਾਈਲ ਦੇ ਵਿੱਚ ਹਰ ਬਾਣੀ ਆ ਗਈ ਹੈਗੀ ਆ। ਮੋਸਟ ਆਫ ਦਾ ਤੁਸੀਂ ਜਿਹੜੀ ਆਪਣੀ ਪਰਫਾਰਮੈਂਸ ਹੈਗੀ ਆ ਮੋਬਾਈਲ ਦੇ ਥਾਣੀ ਵੀ ਆਪਣੇ ਐਜੂਕੇਸ਼ਨ ਖੁਦ ਲੈ ਸਕਦੇ ਹੋ। ਔਰ ਸਿੱਖੀ ਧਰਮ ਤਾਂ ਹੈ ਹੀ ਧਰਮ ਜਿਹੜਾ ਕਿ ਕਿਰਤ ਦਾ ਧਰਮ ਹੈ, ਪਰਿਵਾਰਕ ਧਰਮ ਹੈਗਾ, ਜਿੱਥੇ ਮੇਰੀ ਭੈਣਾਂ ਆਪਣੇ ਬੱਚਿਆਂ ਨੂੰ ਪਾਲਦੀਆਂ ਨੇ, ਬੱਚਿਆਂ ਦੇ ਕੰਮ ਕਾਜ ਕਰਦੀਆਂ ਨੇ, ਮੇਰਾ ਵੀਰ ਖੇਤੀਬਾੜੀ ਕਰਦਾ ਹੈਗਾ ਜਾਂ ਕੰਪਿਊਟਰ ਦੇ ਕੰਮ ਕਰਦਾ ਹੈਗਾ ਆ, ਉਹੀ ਮੋਬਾਈਲ ਨੂੰ ਆਪਣੇ ਆਡੀਓ ਫਾਰਮ ਦੇ ਵਿੱਚ ਕੰਨ ਨੂੰ ਲਗਾ ਲਵੇ ਜਾਂ ਵਰਡ ਫਾਰਮ ਦੇ ਵਿੱਚ ਲਗਾ ਕੇ ਅਗਰ ਦੇਖੇਗਾ ਤਾਂ ਉਹਨੂੰ ਪੂਰੇ ਵਿਸ਼ਰਾਮ, ਛੋਟਾ ਵਿਸ਼ਰਾਮ, ਵੱਡਾ ਵਿਸ਼ਰਾਮ। ਅਤੇ ਇਸ ਕਰਕੇ ਗੁਰਬਾਣੀ ਦੇ ਆਧਾਰ 'ਤੇ ਮਹਾਂਪੁਰਖਾਂ ਦੀ ਸੰਗਤ ਕਹਿੰਦੇ ਮੁਤਾਬਕ ਸਹਿਜ ਪਾਠ ਕਰਨਾ ਬਹੁਤ ਜ਼ਰੂਰੀ ਹੈ। ਔਰ ਜਦੋਂ ਸਹਿਜ ਪਾਠ ਕਰਦੇ ਸਾਡੇ ਅੰਦਰ ਇਤਨੀ ਦ੍ਰਿੜਤਾ ਆਉਂਦੀ ਹੈ, ਭਟਕਣਾ ਦੂਰ ਹੁੰਦੀ ਹੈ, ਸਾਡੇ ਅੰਦਰ ਇੱਕ ਹਮੇਸ਼ਾ ਜਿਹੜਾ ਸਾਡਾ ਮਿਸ਼ਨ ਹੈਗਾ ਉਹ ਸਾਨੂੰ ਲੱਗਦਾ ਕਿ ਅਸੀਂ ਨੇੜੇ ਨੇੜੇ ਆ ਰਹੇ ਹਾਂ, ਪਰਮਾਤਮਾ ਸਾਡੀ ਸਾਂਝ ਜਿਹੜੀ ਡੂੰਘੀ ਸਾਂਝ ਗੁਣਾ ਸਾਂਝ ਬਣਦੀ ਰਹਿੰਦੀ ਹੈ, ਕਿਉਂਕਿ ਸਹਿਜ ਪਾਠ ਕਰਨਾ ਬਹੁਤ ਜ਼ਰੂਰੀ ਹੈ ਜੀ। ਗੁਰਬਾਣੀ ਜਿਹੜੀ ਹੈ ਉਹ ਪਰਮੇਸ਼ਰ ਤੋਂ ਹੀ ਆਈ ਹੈ, ਤੇ ਜਦੋਂ ਅਸੀਂ ਗੁਰਬਾਣੀ ਦੇ ਸੰਪਰਕ ਵਿੱਚ ਆਉਂਦੇ ਹਾਂ ਤਾਂ ਅਸੀਂ ਵੀ ਪਰਮੇਸ਼ਰ ਦੇ ਹੋਰ ਨੇੜੇ ਹੋ ਜਾਂਦੇ ਹਾਂ। ਆਪ ਜੀ ਨੇ ਬਹੁਤ ਵਧੀਆ ਵਿਚਾਰ ਰੱਖਿਆ, ਤੇ ਹਰ ਇੱਕ ਸਿੱਖ ਦਾ ਜਿਹੜਾ ਸਹਿਜ ਪਾਠ ਹੈ ਉਹ ਚੱਲਦਾ ਹੀ ਰਹਿਣਾ ਚਾਹੀਦਾ। ਜਿਵੇਂ ਆਪ ਜੀ ਕਹਿ ਰਹੇ ਸੀ ਕਿ ਜੇ 1 ਮਹੀਨੇ ਵਿੱਚ ਵੀ ਕਰਨਾ ਹੋਵੇ ਤਾਂ ਰੋਜ਼ ਦੇ 50 ਅੰਗ ਜਿਵੇਂ ਜਾਂ 25 ਅੰਗ ਕਰਕੇ ਆਪਾਂ ਜਿਹੜਾ ਸਹਿਜ ਪਾਠ, ਕਈ ਵਾਰੀ ਆਪਾਂ ਜੇ ਕਿਸੇ ਕੋਲ ਟਾਈਮ ਨਹੀਂ 5-10 ਅੰਗ ਵੀ ਕਰ ਸਕਦੇ ਹਾਂ। ਹਾਂਜੀ ਜੀ ਜੀ ਹਾਂ, ਇਹਨੇ ਕਿਸੇ ਰੋਜ਼ 50 ਅੰਗ ਕਰਨੇ, ਪਰ ਜਿਹੜਾ ਵੀ ਅੰਗ ਨੂੰ ਅਸੀਂ ਪਾਠ ਕਰੀਏ, ਇੱਕ ਇੱਕ ਅੱਖਰ ਨੂੰ ਜਿਹੜਾ ਹੈਗਾ ਨਾ ਅਸੀਂ ਗੁਰੂ ਨਾਨਕ ਦੀ ਅੱਖ ਸਮਝ ਕੇ ਨਾ ਅਸੀਂ ਉਹਨੂੰ ਆਪਣੇ ਮਨ 'ਚ ਵਸਾਈਏ ਜੀ। ਸ਼ੁਰੂ ਸ਼ੁਰੂ 'ਚ ਸਾਨੂੰ ਮੁਸ਼ਕਲਾਂ ਪੈਣਗੀਆਂ, ਜਿਹੜੇ ਨਵੇਂ ਪਾਠੀ, ਨਵੇਂ ਮੁੰਡੇ, ਨਵੇਂ ਬੱਚੇ, ਜਿਹੜੀ ਨਵੀਂ ਜਨਰੇਸ਼ਨ ਅੱਗੇ ਆ ਰਹੀ ਹੈ, ਤਾਂ ਬਜ਼ੁਰਗ ਵੀ ਜਿਹੜੇ ਮੇਰੇ ਭੈਣ ਭਰਾ ਨਵੇਂ ਲੱਗੇ ਨੇ ਇਸ ਪਾਸੇ ਲੱਗ ਰਹੇ ਨੇ, ਮੁਸ਼ਕਲਾਂ ਸ਼ੁਰੂ 'ਚ ਆਉਣਗੀਆਂ,
ਸ਼ੁਰੂ ਦੀ ਮੁਸ਼ਕਲ ਜਿਹੜੀ ਹੋਊਗੀ ਤੇਰੇ ਪਿੱਛੇ ਜਾ ਕੇ ਫਿਰ ਬਹੁਤ ਵੱਡਾ ਰਸ ਬਣੇਗੀ, ਤੇਰਾ ਵਿਘਨ ਵਿਨਾਸ਼ਨ ਸਭ ਦੁੱਖ ਨਾਸ਼ਨ ਹੋਏਗਾ ਜਦੋਂ ਤੇਰੇ ਅੰਦਰ ਇੱਕ ਦ੍ਰਿੜਤਾ ਆਵੇਗੀ, ਇੱਕ ਵਿਸ਼ਵਾਸ ਆਵੇਗਾ। ਇਸ ਕਰਕੇ ਬਾਣੀ ਪੜ੍ਹਨੀ ਬੜੇ ਸਹਿਜ ਤਰੀਕੇ ਨਾਲ ਪੜ੍ਹਨੀ, ਮਨ ਛਟਕਾ ਕੇ ਪੜ੍ਹਨੀ, ਬੜਾ ਆਨੰਦ ਆਏਗਾ। ਵੀ ਜਿੰਨੇ ਵੀ ਅੰਗ ਕਰੋ ਸਮਝ ਸਮਝ ਕੇ ਕਰੋ, ਵਿਚਾਰ ਵਿਚਾਰ ਕੇ ਸਮਝ ਕਰੋ ਕੇ ਕਰੋ ਜੀ। ਅਸੀਂ ਦਰਸ਼ਕਾਂ ਨੂੰ ਫਿਰ ਦੱਸ ਦਈਏ ਕਿ ਸਾਡਾ ਗੁਰਮਤਿ ਵਿਚਾਰ ਪ੍ਰੋਗਰਾਮ ਲਾਈਵ ਹੈ, ਆਪ ਜੀ ਲਾਈਵ ਕਾਲਿੰਗ ਦੇ ਰਾਹੀਂ ਆਪਣਾ ਗੁਰਮਤ, ਗੁਰ ਇਤਿਹਾਸ, ਗੁਰਬਾਣੀ ਪ੍ਰਤੀ ਕੋਈ ਵੀ ਸਵਾਲ ਜਿਹੜਾ ਹੈ ਉਹ ਸਾਨੂੰ ਕਾਲ ਕਰਕੇ ਪੁੱਛ ਸਕਦੇ ਹੋ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਕੇ। ਭਾਈ ਸਾਹਿਬ ਜੀ, ਸਹਿਜ ਪਾਠ ਵੀ ਹੋ ਗਿਆ, ਸਹਿਜ ਪਾਠ ਕਰਕੇ ਜਿਵੇਂ ਆਪ ਜੀ ਕਹਿ ਰਹੇ ਸੀ ਕਿ ਮਨ ਨੂੰ ਇੱਕ ਸ਼ਾਂਤੀ ਮਿਲਦੀ ਹੈ, ਇੱਕ ਸੰਤੋਖ ਮਿਲਦਾ, ਇੱਕ ਪਰਮੇਸ਼ਰ ਦੇ ਨਾਲ ਕਨੈਕਸ਼ਨ ਬਣਦਾ, ਤੇ ਜਦੋਂ ਅਸੀਂ ਗੁਰਬਾਣੀ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਦੇ ਹਾਂ, ਜੋ ਅਸੀਂ ਪੜ੍ਹਿਆ ਹੈ, ਜਿਵੇਂ ਆਪ ਜੀ ਨੇ ਕਿਹਾ ਸੀ ਕਿ ਭਾਵੇਂ ਇੱਕ ਅੰਗ ਕਰੋ ਤਾਂ ਉਹਨੂੰ ਸਮਝ ਸਮਝ ਕੇ ਕਰੋ, ਜੋ ਅਸੀਂ ਸਮਝਿਆ ਗੁਰੂ ਨੇ ਸਾਨੂੰ ਜੋ ਸਮਝਾਇਆ, ਜੇ ਅਸੀਂ ਆਪਣੀ ਜ਼ਿੰਦਗੀ ਵਿੱਚ ਉਹ ਚੀਜ਼ ਅਮਲੀ ਤੌਰ ਤੇ ਲਾਗੂ ਕਰਕੇ ਵਿਚਰੀਏ ਤਾਂ ਫਿਰ ਸਾਡੇ ਜ਼ਿੰਦਗੀ ਦਾ ਜਿਹੜਾ ਜਿਉਣ ਦਾ ਆਨੰਦ ਹੋਰ ਵੀ ਵੱਧ ਜਾਂਦਾ ਹੋਏਗਾ ਜੀ। ਦੇਖੋ ਜੀ, ਗੁਰਬਾਣੀ ਦੀ ਬੜੀ ਖੂਬੀ ਇਹ ਗੱਲ ਹੈਗੀ ਹੈ ਜੀ ਕਿ ਤੁਸੀਂ ਗੁਰਬਾਣੀ ਦੇ ਜਿੰਨੇ ਮਰਜ਼ੀ ਟੀਕੇ ਪੜ੍ਹੀ ਜਾਓ ਜੀ, ਤੁਸੀਂ ਜਿਤਨੀ ਵਾਰੀ ਟੀਕਾ ਗੁਰਬਾਣੀ ਦਾ ਜਾਂ ਗੁਰਬਾਣੀ ਦੇ ਅਰਥ ਸਮਝੋਗੇ ਜਾਂ ਵਿਦਵਾਨਾਂ ਨਾਲ ਬੈਠ ਕੇ ਸਮਝੋਗੇ ਜਾਂ ਗੁਰਮੁਖਾਂ ਨਾਲ ਬੈਠ ਕੇ ਸੰਗਤ ਕਰੋ ਕੇ ਸਮਝੋਗੇ ਨਾ, ਤੁਸੀਂ ਕਹੋਗੇ ਕਿ ਵੀ ਇਹ ਕਿਆ ਬਾਤ ਹੈ, ਮਤਲਬ ਅੱਜ ਮੈਂ ਪਹਿਲੀ ਵਾਰ ਵੀ ਬੜੀ ਵਾਰੀ ਪੜ੍ਹ ਚੁੱਕਾ ਹੈਗਾ, ਇਹਦਾ ਮਤਲਬ ਹੋਰ ਨਿਕਲਦਾ ਸੀਗਾ ਜਾਂ ਹੋਰ ਸੀਗਾ, ਮਤਲਬ ਸ਼ਬਦ ਭਾਵ ਇੱਕੋ ਹੀ ਰਹੇਗਾ, ਪਰ ਜਿਤਨਾ ਜਿਤਨਾ ਅਸੀਂ ਉਹਨੂੰ ਪੜ੍ਹਦੇ ਜਾਵਾਂਗੇ ਸਾਨੂੰ ਉਤਨਾ ਉਤਨਾ 'ਚ ਰਸ ਆਉਂਦਾ ਜਾਵੇਗਾ ਔਰ ਮਨ ਕਰਦਾ ਕਿ ਮੈਂ ਹੋਰ ਇਸਨੂੰ ਪੜ੍ਹਾਂ, ਮੈਂ ਹੋਰ ਇਸ ਡੂੰਘਾਈ 'ਚ ਜਾਵਾਂ, ਮੈਂ ਹੋਰ ਡੂੰਘਾਈ 'ਚ ਜਾਵਾਂ। ਆਪਣੇ ਮਸਕੀਨ ਸਾਹਿਬ ਜੀ ਵੀ ਇਹੀ ਕਹਿੰਦੇ ਸੀਗੇ ਕਿ ਮੈਂ ਜਿਤਨੀ ਵਾਰ ਵੀ ਜਪਜੀ ਸਾਹਿਬ ਦੇ ਟੀਕੇ ਪੜ੍ਹੇ ਨੇ ਜਾਂ ਲਿਖੇ ਜਾਂ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ, ਕਹਿੰਦਾ ਮੈਂ ਇੱਕੋ ਹੀ ਪੂਰਾ ਕਰਦਾ ਹਾਂ, ਫਿਰ ਮੈਂ ਦੂਸਰੇ ਵੀ ਟੀਕੇ ਦੇ ਬਾਰੇ ਹੋਰ ਵਿਦਵਾਨਾਂ ਬਾਰੇ ਪੜ੍ਹਦਾ ਹਾਂ, ਕਹਿੰਦੇ ਜਿਹੜਾ ਮੈਂ ਟੀਕਾ ਪਹਿਲਾਂ ਜਪਜੀ ਸਾਹਿਬ ਤਿਆਰ ਕੀਤਾ ਫਿਰ ਮੇਰਾ ਮਨ ਕਹਿੰਦਾ ਨਹੀਂ ਇਹ ਠੀਕ ਨਹੀਂ ਹੈਗਾ, ਨਵਾਂ ਠੀਕ ਕਰੋ। ਮਤਲਬ ਇਹ ਬਾਣੀ 'ਚ ਹੈ ਹੀ ਇਹੋ ਜਿਹੀ ਖੂਬੀ ਹੈਗੀ ਆ ਕਿ ਜਿਤਨਾ ਜਿਤਨਾ ਤੁਸੀਂ ਅੱਜ ਪੜ੍ਹਦੇ ਜਾਵੋਗੇ ਉਨਾ ਉਨਾ ਤੁਸੀਂ ਅੰਦਰ ਜਾਂਦੇ ਜਾਵੋਗੇ, ਸਾਡੇ ਸੰਸਾਰ ਇੱਕ ਮੋਹ ਮਾਇਆ ਤੋਂ, ਪਦਾਰਥਾਂ ਤੋਂ, ਈਰਖਾ ਤੋਂ, ਜਾਤ ਪਾਤੀ ਤੋਂ, ਭਟਕਣਾਂ ਤੋਂ, ਮਨ ਵਿੱਚ ਜਿਹੜੇ ਦੁਬਧ ਪੈਣਾ ਹੈਗਾ, ਤੁਸੀਂ ਬਿਲਕੁਲ ਆਪਣੇ ਅੰਦਰ ਸ਼ਾਂਤ ਇਕਾਂਤ ਹੋ ਜਾਓਗੇ, ਤੁਹਾਨੂੰ ਲੱਗੇਗਾ ਕਿ ਬਈ ਮੈਨੂੰ ਚਾਰੋਂ ਪਾਸੇ ਦ੍ਰਿਸ਼ਟੀ ਜਿਹੜਾ ਹੈਗਾ ਆ, ਮੈਨੂੰ ਇੱਕ ਨੂਰ ਤੇ ਸਭ ਜਗ ਉਪਜਿਆ, ਮੈਨੂੰ ਸਾਰਾ ਕੁਝ ਉਹਦਾ ਰੂਪ ਦਿਖਦਾ ਹੈਗਾ ਆ। ਗੁਰਬਾਣੀ ਕਹਿੰਦੇ ਕਿ ਇੱਥੇ ਔਰਤ ਮਰਦਾ ਸਾਜੇ ਸਭ ਰੂਪ ਤੁਮਾਰੇ, ਕਬੀਰ ਪੁੰਗਰਾ ਰਾਮ ਅਲ ਹੈ ਕਹਿ, ਕਬੀਰ ਪੁੰਗਰਾ ਰਾਮ ਅਲ ਹੈ ਕਹਿ, ਸਭ ਗੁਰੂ ਪੀਰ ਹਮਾਰੇ। ਤੇ ਮੈਨੂੰ ਕੋਈ ਪਰਾਹ ਲੱਗਦਾ ਨਹੀਂ ਹੈਗਾ, ਮੈਨੂੰ ਸਾਰੇ ਜਿਹੜੇ ਹੈਗੇ ਆਪਣੇ ਲੱਗਦੇ ਨੇ ਜੀ। ਜਿਵੇਂ ਜਿਵੇਂ ਆਪ ਜੀ ਕਹਿ ਰਹੇ ਸੀ, ਜਿਵੇਂ ਦੱਸ ਰਹੇ ਹੋ, ਬਹੁਤ ਸਾਰੀਆਂ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕਰ ਰਹੇ ਹੋ ਕਿ ਜਿਵੇਂ ਜਿਵੇਂ ਅਸੀਂ ਗੁਰਬਾਣੀ ਪੜ੍ਹਾਂਗੇ ਅਸੀਂ ਗੁਰਬਾਣੀ ਵਿੱਚ ਇੰਨਾ ਕਲੀਨ ਹੋ ਜਾਵਾਂਗੇ ਕਿ ਬਾਹਰੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਦੁੱਖ, ਤ੍ਰਿਸ਼ਨਾ ਇਹ ਸਾਨੂੰ ਪੋਹ ਨਹੀਂ ਸਕੇਗੀ। ਅਤੇ ਬੜਾ ਜ਼ਿੰਦਗੀ ਹਰ ਕੋਈ ਬਾਬਾ ਜੀ ਅੱਜ ਦੇ ਸਮੇਂ ਵਿੱਚ ਚਾਹੁੰਦਾ ਹੈ ਕਿ ਉਹ ਸੁੱਖ ਸ਼ਾਂਤੀ ਵਾਲਾ ਜੀਵਨ ਬਤੀਤ ਕਰੇ, ਅਤੇ ਕਿੰਨਾ ਸੌਖਾ ਮਾਰਗ ਗੁਰੂ ਸਾਹਿਬ ਜੀ ਨੇ ਸਾਨੂੰ ਗੁਰਬਾਣੀ ਦੇ ਰਾਹੀਂ ਦਿੱਤਾ ਕਿ ਤੁਸੀਂ ਪਰਮੇਸ਼ਰ ਦੇ ਗੁਣ ਗਾ ਕੇ ਆਪਣੇ ਰੋਜ਼ਾਨਾ ਦੇ ਕੰਮ ਕਰਦੇ ਹੋਏ ਵੀ ਸੁੱਖ ਅਤੇ ਸ਼ਾਂਤੀ ਵਾਲਾ ਜੀਵਨ ਬਤੀਤ ਕਰ ਸਕਦੇ ਹੋ ਜੀ। ਹਾਂਜੀ, ਹੋਰ ਬਾਬਾ ਜੀ, ਕਈ ਵਾਰੀ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਕਈ ਵਾਰੀ ਕਿਸੇ ਇਨਸਾਨ 'ਤੇ ਜਦੋਂ ਦੁੱਖ ਹੁੰਦਾ ਗੁਰਬਾਣੀ ਪੜ੍ਹਨ ਵਾਲੇ 'ਤੇ ਵੀ, ਤਾਂ ਉਹ ਕਈ ਵਾਰੀ ਇਹ ਕਹਿ ਦਿੰਦਾ ਕਿ ਸ਼ਾਇਦ ਪਰਮੇਸ਼ਰ ਨੂੰ ਦਾ ਨਾਮ ਜਪਣ ਦਾ ਫਲ ਨਹੀਂ ਮੈਨੂੰ ਮਿਲਿਆ, ਵੀ ਤਾਂ ਹੀ ਮੈਨੂੰ ਇਹ ਦੁੱਖ ਆਇਆ। ਇਹ ਬੜਾ ਵੱਡਾ ਭਰਮ ਭੁਲੇਖ ਹੈ, ਆਪ ਜੀ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ ਜੀ ਕਿ ਦੁੱਖ ਜਿਹੜਾ ਕਨਸੈਪਟ ਆ ਗੁਰਬਾਣੀ ਵਿੱਚ ਕਿਵੇਂ ਹੈ ਜੀ। ਦੇਖੋ ਜੀ, ਜਿਹੜਾ ਹਰ ਬੰਦੇ ਨੂੰ ਹੁੰਦਾ ਹੀ ਆ ਕਿ ਮੈਨੂੰ ਦੁੱਖ ਕਿਉਂ ਹੈਗਾ, ਮੈਂ ਤਾਂ ਕਿਸੇ ਦਾ ਬੁਰਾ ਕੀਤਾ ਨਹੀਂ, ਮੈਂ ਤਾਂ ਕਿਸੇ ਦਾ ਨੁਕਸਾਨ ਨਹੀਂ ਕੀਤਾ, ਮੇਰੀ ਤਾਂ ਭਾਵਨਾ ਬੜੀ ਚੰਗੀ ਹੈ, ਮੇਰੇ ਤਾਂ ਮਨ 'ਤੇ ਬੜੀ ਅੱਛਾਈ ਹੈਗੀ ਹੈ, ਮੈਂ ਹਰ ਕੁਦਰਤੀ ਗੱਲ ਹੈ, ਹਰ ਬੰਦੇ ਨੂੰ ਹੁੰਦਾ ਹੈਗਾ ਆ ਕਿ ਵੀ ਮੈਂ ਤਾਂ ਕਿਸੇ ਨੂੰ ਦੁੱਖ ਦਿੱਤਾ ਨਹੀਂ ਤਾਂ ਮੈਨੂੰ ਕਿਉਂ ਦੁੱਖ ਆਇਆ ਹੈਗਾ। ਪਰ ਇੱਕ ਪਿਆਰੀ ਸਾਧ ਸੰਗਤ ਜੀ, ਉਹ ਇਸ ਗੱਲ ਦਾ ਖਿਆਲ ਕਰ ਲੈਣਾ ਕਿ ਦੁੱਖ ਦੇਣ ਵਾਲਾ ਵੀ ਉਹੀ ਹੈਗਾ ਆ ਔਰ ਮਿਠਾਉਣ ਵਾਲਾ ਵੀ ਉਹੀ ਹੈਗਾ ਆ, ਅਤੇ ਅਸੀਂ ਸੇਵਾਏ ਜ਼ਿੰਦਗੀ 'ਚ ਉਹਨੂੰ ਉਲਾਂਭਾ ਕਰਨ ਦੇ ਨਾਲ ਅਸੀਂ ਦੁੱਖ ਜਿਹੜੇ ਹੈਗੇ ਸਾਡੇ ਕਰਮਾਂ ਦਾ ਫਲ ਹੈਗਾ ਆ। ਪਰ ਦਰਸ਼ਕ ਜੁੜੇ ਨੇ ਬਾਬਾ ਜੀ ਸਾਡੇ ਨਾਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਭਾਈ ਸਾਹਿਬ ਤੋਂ ਪੁੱਛਣਾ ਜੀ, ਸਬਰ ਤੇ ਸੰਤੋਖ ਵਿੱਚ ਕੀ ਅੰਤਰ ਹੈਗਾ? ਪੁੱਛ ਰਹੇ ਨੇ ਜੀ, ਸਬਰ ਤੇ ਸੰਤੋਖ ਇਹਨਾਂ ਵਿੱਚ ਡਿਫਰੈਂਸ ਕੀ ਹੈ ਜੀ? ਦੇਖੋ ਜੀ, ਹਾਂਜੀ, ਤੇ ਅਗਰ ਦੇਖਿਆ ਜਾਵੇ ਤਾਂ ਦੋਨੋਂ ਜਿਹੜੇ ਹੈਗੇ ਨੇ, ਮਤਲਬ ਸੰਤੋਖ ਹੀ ਤਾਂ ਹੁੰਦਾ ਨਾ ਕਿ ਬਈ ਜੋ ਵੀ ਕੁਛ ਮਿਲ ਗਿਆ ਹੈਗਾ ਆ, ਅਸੀਂ ਉਹਦੇ ਵਿੱਚ ਹੀ ਆਪਣੇ ਆਪ ਨੂੰ ਮਨ ਦੇ ਮਨ ਨੂੰ ਟਿਕਾ ਕੇ ਰੱਖਣਾ ਹੈਗਾ ਆ। ਔਰ ਸਬਰ ਕਹਿੰਦੇ ਨੇ ਕਿ ਤੁਹਾਡੇ ਕੋਲ ਸਮਰੱਥਾ ਹੈਗੀ ਵੀ ਹੈਗੀ ਆ, ਪਰ ਤੁਸੀਂ ਆਪਣੇ ਨੂੰ ਫਿਰ ਵੀ ਭਾਵੇਂ ਕੋਈ ਤਕਲੀਫ ਪੈਂਦੀ ਹੈ ਕਿ ਤੁਸੀਂ ਆਪਣੇ ਨੂੰ ਇੱਕ ਸੰਜਮ 'ਚ ਰਹਿੰਦੇ ਹੈਗੇ ਹੋ,
ਕਿ ਮੇਰੇ ਕੋਲ ਤਾਕਤ ਵੀ ਹੈਗੀ ਆ, ਜਿੱਦਾਂ ਹੁਣ ਕਿ ਗੁਰੂ ਅਰਜਨ ਸਾਹਿਬ ਨੂੰ ਤਸੀਹੇ ਦਿੱਤੇ ਗਏ ਸੀਗੇ, ਉਹ ਗੁਰੂ ਸਾਹਿਬ ਕੋਲ ਤਾਕਤ ਵੀ ਸੀਗੀ, ਪਰ ਉਹ ਆਪਣੇ ਸਬਰ ਦੇ ਵਿੱਚ ਰਹੇ ਨੇ, ਆਪਣੇ ਆਪ ਨੂੰ ਮਨ 'ਚ ਟਿਕਾ ਕੇ ਰਹੇ ਨੇ ਕਿ ਭਾਵੇਂ ਮੈਨੂੰ ਕੋਈ ਤਕਲੀਫਾਂ ਹੁੰਦੀਆਂ ਪਈਆਂ ਨੇ, ਮੈਂ ਉਸ ਤਕਲੀਫਾਂ ਨੂੰ ਆਪਣੇ ਆਪ ਨੂੰ ਸਹਿਣਾ ਹੈਗਾ, ਉਹਨੂੰ ਕਹਿੰਦੇ ਨਾ ਕਿ ਸਬਰ ਨੇ। ਸੰਤੋਖ ਹੁੰਦਾ ਕਿ ਮੈਨੂੰ ਹੋਰ ਕੁਛ ਨਹੀਂ ਚਾਹੀਦਾ ਹੈਗਾ, ਜੋ ਮੈਨੂੰ ਮਿਲ ਗਿਆ ਹੈਗਾ, ਜੋ ਮੈਨੂੰ ਦਾਤੇ ਨੇ ਦਿੱਤਾ ਹੈਗਾ ਆ, ਕੋਈ ਪਦਾਰਥ ਕਹਿ ਲਓ ਜਾਂ ਕੁਛ ਵੀ ਕਹਿ ਲਓ, ਮੈਨੂੰ ਮਿਲਿਆ ਹੈਗਾ, ਮੈਂ ਉਹਦੇ 'ਚ ਖੁਸ਼ ਹੈਗਾ, ਮੈਨੂੰ ਕੋਈ ਭੀੜਾ ਨਹੀਂ ਹੈਗੀ, ਮੈਨੂੰ ਕੋਈ ਲਾਲਸਾ ਨਹੀਂ ਹੈਗੀ। ਜੀ ਬਹੁਤ ਵਧੀਆ ਭਾਈ ਸਾਹਿਬ ਨੇ ਐਕਸਪਲੇਨ ਕੀਤਾ ਕਿ ਸੰਤੋਖ ਹੁੰਦਾ ਕਿ ਜੋ ਪਰਮੇਸ਼ਰ ਨੇ ਦਿੱਤਾ ਉਹਦੇ ਵਿੱਚ ਰੱਜਣਾ, ਹੋਰ ਪਦਾਰਥਾਂ ਦੀ ਇੱਛਾ ਨਾ ਕਰਨੀ, ਤੇ ਸਬਰ ਹੁੰਦਾ ਹੈ ਕਿ ਜੋ ਕਈ ਵਾਰੀ ਸਾਡੇ ਕੋਲ ਕੋਈ ਸ਼ਕਤੀ ਹੋਣ ਦੇ ਬਾਵਜੂਦ ਵੀ ਅਸੀਂ ਪਰਮੇਸ਼ਰ ਦੇ ਭਾਣੇ ਨੂੰ ਮੰਨਦੇ ਹੋਏ ਉਸ ਦੀ ਵਰਤੋਂ ਨਹੀਂ ਕਰਦੇ, ਇਹਨੂੰ ਅਸੀਂ ਸਬਰ ਕਹਿੰਦੇ, ਸਾਡੇ ਕੋਲ ਸਾਰੀ ਸ਼ਕਤੀ ਹੈਗੀ ਫਿਰ ਵੀ ਅਸੀਂ ਨਹੀਂ ਵਰਤਦੇ ਹੈਗੇ। ਜੀ ਹਾਂਜੀ ਭਾਈ ਸਾਹਿਬ, ਆਪਾਂ ਗੱਲ ਕਰ ਰਹੇ ਸੀ ਗੁਰਬਾਣੀ ਦੀ ਕਿ ਜਦੋਂ ਕਈ ਵਾਰੀ ਗੁਰਬਾਣੀ ਪੜ੍ਹਨ ਵਾਲਾ ਵੀ ਕਹਿ ਦਿੰਦਾ ਕਿ ਦੁੱਖ ਕਿਉਂ ਆਉਂਦੇ ਨੇ, ਇਹ ਆਪਣੀ ਗੱਲ ਚੱਲ ਰਹੀ ਸੀ ਜੀ। ਅਤੇ ਦੇਖੋ ਜੀ, ਦੁੱਖ ਜਿਹੜੇ ਨਾ, ਮਤਲਬ ਬਾਣੀ 'ਚ ਬੜੀਆਂ ਮਿਸਾਲਾਂ ਹੈਗੀਆਂ ਨੇ, ਦੁੱਖ ਤਾਂ ਹੁਣ ਇੱਕ ਕੁਦਰਤ ਦਾ ਭਾਣਾ ਹੀ ਕਹਿ ਲਓ ਕਿ ਦੁੱਖ ਜਿਹੜੇ ਆਉਂਦੇ ਨੇ, ਬਸ ਇਹ ਜਿਹੜੇ ਆਮ ਗੁਰਮਤਿ ਦੀ ਜਿਹੜੀ ਵਿਚਾਰ ਫਲਸਫੀ ਹੈਗੀ ਹੈ ਉਹ ਇਹੀ ਕਹਿੰਦੀ ਹੈਗੀ ਕਿ ਵੀ ਦੁੱਖ ਜਿਹੜੇ ਸਾਡੇ ਕਰਮਾਂ ਦੇ ਕਰਕੇ ਆਉਂਦਾ ਹੈਗਾ, ਸਾਡੇ ਪਿਛਲੇ ਕਰਮਾਂ ਦਾ। ਯੁਧਿਸ਼ਠਿਰ ਰਾਜਾ ਸੀਗਾ, ਉਹ ਬਚਪਨ ਤੋਂ ਬਾਹਰ ਤੋਂ ਜਿਹੜਾ ਸੀ ਅੰਨਾ ਸੀਗਾ, ਉਹਦੇ 100 ਬੱਚੇ ਵੀ ਮਰ ਗਏ ਸੀਗੇ, ਤਾਂ ਉਹਨੇ ਕ੍ਰਿਸ਼ਨ ਭਗਵਾਨ ਨੂੰ ਉਲਾਂਭਾ ਕੀਤਾ ਕਿ ਵੀ ਕੀ ਵਜ੍ਹਾ ਹੈਗੀ ਕਿ ਮੈਂ ਪਿਛਲੇ 100 ਜਨਮਾਂ ਦਾ ਮੈਨੂੰ ਗਿਆਨ ਹੈਗਾ ਆ, ਮੈਂ ਕੋਈ ਪਾਪ ਨਹੀਂ ਕੀਤਾ, ਮੈਂ ਬੁਰਾ ਕੰਮ ਨਹੀਂ ਕੀਤਾ, ਮੈਂ ਇਸ ਜਨਮ ਦੇ ਵਿੱਚ ਮੈਂ ਕੋਈ ਬੁਰਾ ਕੰਮ ਨਹੀਂ ਕੀਤਾ ਹੈਗਾ, ਅਤੇ ਭਗਵਾਨ ਕ੍ਰਿਸ਼ਨ ਮੇਰੇ ਤੋਂ ਕਿਉਂ ਇਹੋ ਜਿਹੇ ਮੈਨੂੰ ਸਜ਼ਾ ਮਿਲੀ ਕਿ ਮੇਰਾ 100 ਬੱਚਾ ਮਰ ਗਿਆ ਹੈਗਾ ਆ, ਔਰ ਮੇਰੇ ਅੱਖਾਂ ਵੀ ਅੰਨੀ ਹੈਗੀ ਬਚਪਨ ਤੋਂ। ਮੈਨੂੰ ਇੱਕ ਦਰਸ਼ਕ ਸਾਡੇ ਨਾਲ ਜੁੜੇ ਨੇ ਬਾਬਾ ਜੀ, ਮੈਂ ਗੱਲ ਨੂੰ ਰੋਕਣਾ ਚਾਹਾਂਗੀ। ਹਾਂਜੀ ਹੈਲੋ। ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੁੱਛਣਾ ਚਾਹਾਂਗੀ ਜੀ ਕੁਛ। ਹਾਂਜੀ ਜੀ ਪੁੱਛੋ। ਹਾਂਜੀ, ਮੈਂ ਇਹ ਚਾਹੁੰਦੀ ਹਾਂ ਵੀ ਜਿਵੇਂ ਅਸੀਂ ਕਹਿੰਦੇ ਹਾਂ ਵੀ ਅਕਸਰ ਸੁਣੀਦਾ ਹੈ ਕਿ ਹਰ ਪਾਸੇ ਉਹ ਹੈਗਾ ਪ੍ਰਭੂ, ਹਰ ਜਗ੍ਹਾ ਹੈਗਾ, ਤੇ ਫਿਰ ਇੰਨੇ ਮਤਭੇਦ ਕਿਉਂ ਨੇ ਵੀ ਇਹ ਮੰਦਿਰ ਹੋ ਗਿਆ, ਮਸਜਿਦ ਹੋ ਗਿਆ, ਗੁਰਦੁਆਰਾ ਹੋ ਗਿਆ, ਫਲਾਣੀ ਜਗ੍ਹਾ ਹੋ ਗਿਆ, ਡੇਰੇ ਹੋ ਗਏ ਜੀ। ਹਾਂਜੀ, ਮੈਂ ਦੇਖੋ ਜੀ, ਇਹ ਜਿਹੜੇ ਮਤਭੇਦ ਹੈਗੇ ਆ ਨਾ, ਇਹ ਗੁਰਬਾਣੀ ਨੇ ਮੇਰੇ ਮਤਭੇਦ ਨਹੀਂ ਕ੍ਰੀਏਟ ਕੀਤੇ, ਮਤਭੇਦ ਸਾਡੇ ਇਸੇ ਮਨਮਤ ਲੋਕਾਂ ਨੇ, ਜਗਿਆਸੂ ਲੋਕਾਂ ਨੇ ਮਤਭੇਦ ਕੱਢੇ ਹੋਏ ਨੇ। ਬਾਕੀ ਸਾਡੀ ਗੁਰਬਾਣੀ ਤਾਂ ਇੱਕੋ ਗੱਲ ਕਹਿੰਦੀ ਕਿ ਇਹ ਕਾਨੂੰਨ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ, ਕੋਈ ਚੰਗਾ ਨਹੀਂ ਕੋਈ ਮਾੜਾ ਨਹੀਂ ਹੈਗਾ, ਸਾਰਾ ਇੱਕ ਰੂਪ ਹੈਗੇ ਨੇ, ਇੱਕੋ ਜੋਤ ਤੋਂ ਇੱਕੋ ਪ੍ਰਕਾਸ਼ ਤੋਂ ਹੈਗੇ ਨੇ। ਇਹ ਜਿਹੜੇ ਧਰਮ ਦੇ ਜਾਤੀਆਂ, ਇਹ ਫਲਾਨਾ ਮਾਲਵਾ ਦੁਆਬਾ ਫਲਾਨਾ, ਜਿਹੜਾ ਦਾਸ ਦਾ ਫਲਸਫਾ ਰਹਿੰਦਾ ਸਾਰਾ ਇਹੀ ਹੈਗਾ ਆ ਕਿ ਸਾਡੇ 'ਚ ਕੋਈ ਮਤਭੇਦ ਨਾ ਹੋਵੇ, ਨਾ ਸਮਾਜ ਦੇ ਵਿੱਚ ਹੋਵੇ, ਨਾ ਅਮੀਰੀ ਗਰੀਬੀ ਦਾ ਹੋਵੇ, ਨਾ ਜਾਤੀ ਪ੍ਰਤੀ ਦਾ ਹੋਵੇ, ਜਿੱਥੇ ਅਸੀਂ ਮਤਭੇਦ ਕਰਾਂਗੇ ਸਮੇਂ ਲੋਕ ਅਸੀਂ, ਸਾਨੂੰ ਗੁਰੂ ਦੀ ਖੁਸ਼ੀਆਂ ਨਹੀਂ ਮਿਲ ਰਹੀਆਂ। ਜੀ ਬਿਲਕੁਲ, ਜਿਵੇਂ ਕਹਿ ਰਹੇ ਸੀ ਕਿ ਮੰਦਿਰ ਗੁਰਦੁਆਰੇ ਜਾਂ ਮਸਜਿਦ, ਐਕਚੁਅਲੀ ਇਹ ਵੱਖਰੇ ਵੱਖਰੇ ਰਾਹ ਨੇ ਉਸ ਪਰਮੇਸ਼ਰ ਤੱਕ, ਉਸ ਮੁਕਾਮ ਤੱਕ ਪਹੁੰਚਣ ਲਈ, ਪਹੁੰਚਣ ਦੇ ਲਈ। ਜਦੋਂ ਸਾਡੀ ਸੁਰਤ ਨੂੰ ਇਹ ਮਹਿਸੂਸ ਹੋਣਾ ਚਾਹੀਦਾ ਕਿ ਅਸੀਂ ਇੱਕ ਹਾਂ, ਉੱਥੋਂ ਤੱਕ ਪਹੁੰਚਣ ਦੇ ਰਸਤੇ ਨੇ, ਪਰ ਕਈ ਵਾਰੀ ਇਨਸਾਨ ਰਸਤਿਆਂ ਨੂੰ ਹੀ, ਆਪਣੇ ਰਸਤੇ ਨੂੰ ਹੀ ਆਖਰੀ ਰਸਤਾ ਸਮਝ ਲੈਂਦਾ। ਜਿਵੇਂ ਬਾਬਾ ਜੀ ਕਹਿ ਰਹੇ ਸੀ ਕਿ ਗੁਰਬਾਣੀ ਵਿੱਚ ਐਸੀ ਕੋਈ ਗੱਲ ਨਹੀਂ ਹੈ, ਗੁਰਬਾਣੀ ਨੇ ਤਾਂ ਸਾਨੂੰ ਇਹ ਦ੍ਰਿੜ ਕਰਵਾਉਣਾ ਹੈ ਕਿ ਅਸੀਂ ਇੱਕ ਪਿਤਾ ਦੇ ਬੱਚੇ ਹਾਂ, ਅਸੀਂ ਸਾਰੇ ਇੱਕ ਹਾਂ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਹਾਂਜੀ ਭਾਈ ਸਾਹਿਬ ਜੀ, ਆਪਣਾ ਦੁੱਖਾਂ ਵਾਲਾ ਕਨਸੈਪਟ ਫੇਰ ਰਹਿ ਗਿਆ ਸੀ ਜੀ, ਆਪ ਜੀ ਧ੍ਰਿਤਰਾਸ਼ਟਰ ਦੀ ਗੱਲ ਕਰ ਰਹੇ ਸੀ ਕਿ ਉਸਨੇ 100 ਜਨਮਾਂ ਦੇ। ਹਾਂਜੀ, ਤਾਂ ਕੀ ਹੈਗਾ ਕਿ ਫਿਰ ਧ੍ਰਿਤਰਾਸ਼ਟਰ ਨੂੰ ਨਾ, ਮਤਲਬ ਕਿ 100 ਜਨਮਾਂ ਦਾ ਗਿਆਨ ਸੀਗਾ ਜੀ, ਹੁਣ ਉਹਦੇ ਜਦੋਂ ਕ੍ਰਿਸ਼ਨ ਭਗਵਾਨ ਨੂੰ ਉਹਨੇ ਸਵਾਲ ਕੀਤਾ ਤਾਂ ਕ੍ਰਿਸ਼ਨ ਭਗਵਾਨ ਨੇ ਕਿਹਾ, ਅੱਛਾ ਤੂੰ ਇੱਦਾਂ ਕਰ ਭਗਵਾਨ, ਤੂੰ 107ਵੇਂ ਜਨਮ ਵਿੱਚ ਆਪਣੇ ਆਪ ਨੂੰ ਜਾ, ਅਤੇ ਜਦੋਂ 107ਵੇਂ ਜਨਮ ਦੇ ਵਿੱਚ ਉਹ ਜਾਣਦਾ ਹੈ ਤਾਂ ਦੇਖਦਾ ਉਹਨੇ ਨਾ, ਯੁਧਿਸ਼ਠਿਰ ਨੇ ਇੱਕ ਆਪਣੇ ਸੂਲ ਲੈ ਕੇ ਨਾ ਕਿਸੇ ਟਿੱਡੇ ਦੀ ਅੱਖਾਂ ਨੂੰ ਮਾਰ ਕੇ ਨਾ ਅੰਨਾ ਕੀਤਾ ਸੀਗਾ, ਔਰ ਉਸੇ ਜਨਮ ਦੇ ਵਿੱਚ ਉਹਨੂੰ ਮਾਸ ਖਾਣ ਦਾ ਬੜਾ ਸ਼ੌਂਕ ਸੀਗਾ, ਅਤੇ ਉਹਨੇ ਆਪਣੇ ਸ਼ਿਕਾਰੀਆਂ ਨੂੰ ਕਿਹਾ ਕਿ ਜੰਗਲ 'ਚੋਂ ਸ਼ਿਕਾਰ ਕਰੋ, ਪਰ ਉਸਦੇ ਬੜੀ ਝੜੀ ਲੱਗਣ ਕਰਕੇ ਉਹ ਸ਼ਿਕਾਰ ਨਾ ਕਰ ਸਕੇ, ਤਾਂ ਕੁਛ ਪੰਛੀਆਂ ਦੇ ਬੱਚੇ ਜਿਹੜੇ ਉਹਦੇ ਉੱਥੇ ਸੀਗੇ, ਉਹਨੇ ਇੱਕ ਕੱਢ ਕੇ ਖਵਾ ਦਿੱਤਾ, ਤਾਂ ਯੁਧਿਸ਼ਠਿਰ ਨੂੰ ਬੜਾ ਸਵਾਦ ਲੱਗਿਆ, ਤਾਂ ਕਹਿੰਦਾ ਮਾਸ ਤਾਂ ਬਹੁਤ ਚੰਗਾ ਹੈਗਾ ਆ, ਇਹ ਪੰਛੀਆਂ ਦੇ ਬੱਚੇ ਜਿਹੜੇ ਹੈਗੇ ਨੇ ਤੁਸੀਂ ਮੈਨੂੰ ਰੋਜ਼ ਵੱਢ ਕੇ ਦਿਆ ਕਰੋ, ਅਤੇ ਇਸ ਤਰ੍ਹਾਂ 100 ਬੱਚਾ ਸੀਗਾ ਉੱਥੇ, ਉਹ ਰੋਜ਼ ਇੱਕ ਇੱਕ ਬੱਚੇ ਦਾ ਸ਼ਿਕਾਰ ਕਰਕੇ ਉਹਨੂੰ ਖਵਾਉਂਦੇ ਰਹੇ, ਅਤੇ ਜਦੋਂ ਮਾਨਸਰੋਵਰ ਤੋਂ ਜਦੋਂ ਉਹਦੇ ਮਾਤਾ ਜਾਂ ਉਹਦੇ ਜਿਹੜੇ ਬਜ਼ੁਰਗ ਸੀਗੇ ਵਾਪਸ ਆਏ, ਦੇਖਿਆ ਕਿ ਸਾਡਾ 100 ਬੱਚਾ ਜਿਹੜਾ ਹੈਗਾ ਇਸ ਰਾਜੇ ਨੇ ਮਾਰ ਕੇ ਖਾਧਾ ਹੈਗਾ, ਤਾਂ ਉਹਨਾਂ ਨੇ ਫਿਰ ਉਹਨੂੰ ਸਰਾਪ ਦੇ ਦਿੱਤਾ ਕਿ ਤੂੰ ਸਾਡੇ 100 ਬੱਚੇ ਮਾਰੇ ਆ,
ਤੇ ਪਰਮਾਤਮਾ ਤੇਰੇ ਤੇ ਇਹੋ ਜਿਹੇ ਸੁਝਾਵ ਦੇਵੇਗਾ ਕਿ ਤੇਰੇ ਵੀ ਕਿਸੇ ਕਾਲ ਦੇ 100 ਬੱਚੇ ਮਰਨਗੇ। ਤੇ ਕਹਿੰਦਾ 107ਵੇਂ ਜਨਮ ਦੇ ਵਿੱਚ ਕ੍ਰਿਸ਼ਨ ਭਗਵਾਨ ਨੇ ਯੁਧਿਸ਼ਠਰ ਨੂੰ ਕਿਹਾ ਕਿ ਤੂੰ 107ਵੇਂ ਜਨਮ ਜਿਹੜਾ ਪਾਪ ਕੀਤਾ ਪਰ ਤੇਰੇ ਪੁੰਨ ਬੜੇ ਸੀਗੇ, ਇਸ ਕਰਕੇ ਤੈਨੂੰ ਉਸ ਪਾਪ ਦੀ ਸਜ਼ਾ ਨਹੀਂ ਮਿਲੀ ਹੈਗੀ, ਇਸ ਜਨਮ ਦੇ ਵਿੱਚ ਤੇਰੇ ਜਿਹੜੇ ਕਿ ਪੁੰਨ ਘੱਟ ਗਏ ਸੀਗੇ, ਅਤੇ ਇਸ ਕਰਕੇ ਤੈਨੂੰ ਹੁਣ ਤੂੰ ਜਿਹੜਾ ਅੰਨਾ ਪੈਦਾ ਹੋਇਆ, ਕਿਉਂਕਿ ਤੂੰ ਉਸ ਇੱਕ ਟਿੱਡੇ ਨੂੰ ਜਿਹੜਾ ਅੰਨਾ ਕੀਤਾ ਸੀਗਾ, ਤੂੰ ਉਸ ਵੇਲੇ 100 ਬੱਚਿਆਂ 200 ਪੰਛੀਆਂ ਨੂੰ ਮਾਰ ਕੇ ਖਾਧਾ ਸੀਗਾ, ਉਹਦੀ ਸਜ਼ਾ ਤੈਨੂੰ ਐਸ ਮਿਲੀ ਕਿ ਤੈਨੂੰ ਐਸੇ ਜਨਮ ਤੂੰ ਅੰਨਾ ਹੈਗਾ ਔਰ ਤੇਰਾ 100 ਬੱਚਾ ਜਿਹੜਾ ਮਰਿਆ ਹੈਗਾ, ਤੇਰੇ 107ਵੇਂ ਜਨਮ ਤੈਨੂੰ ਦੁੱਖ ਮਿਲਿਆ ਹੈ। ਸੋ ਦੁੱਖ ਸਾਡੇ ਕਰਮਾਂ ਦਾ ਹੈਗਾ ਆ, ਇਹ ਨਹੀਂ ਕਿ ਦੁੱਖ ਪਰਮਾਤਮਾ ਵੱਲੋਂ ਹੈਗਾ ਆ। ਹਾਂ, ਪਰ ਦੁੱਖ ਦੀ ਨਿਵਰਤੀ ਹੋ ਸਕਦੀ ਜੇ ਅਸੀਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਾਂਗੇ, ਬੇਨਤੀ ਕਰਾਂਗੇ, ਉਹ ਦੁੱਖ ਵੀ ਜਿਹੜਾ ਹੈਗਾ ਪਹਾੜ ਤੋਂ ਰਾਹੀ ਬਣ ਕੇ ਵੀ ਟਲ ਸਕਦਾ ਹੈਗਾ। ਜੀ ਬਾਬਾ ਜੀ, ਜਿਵੇਂ ਆਪ ਜੀ ਨੇ ਇਗਜ਼ਾਮਪਲ ਦਿੱਤੀ, ਇੱਕ ਸਾਖੀ ਪ੍ਰਮਾਣ ਹੁੰਦਾ, ਜਿਵੇਂ ਧਰਤਰਾਸ਼ਟਰ ਦੀ ਆਪ ਜੀ ਇਗਜ਼ਾਮਪਲ ਦੇ ਰਹੇ ਸੀ ਕਿ ਉਹਨੇ ਵੀ ਦੁੱਖ ਦਾ ਕਾਰਨ ਜਿਹੜਾ ਸੀ ਉਹਦਾ ਪੂਰਵਲੇ ਜਨਮ ਦਾ ਕੀਤਾ ਹੋਇਆ ਕਰਮ ਹੀ ਸੀ। ਤੇ ਅਸੀਂ ਵੀ ਇਸੇ ਕਰਕੇ ਗੁਰਬਾਣੀ ਦਾ ਫਰਮਾਨ ਹੈ, ਨਰ ਅਚੇਤ ਪਾਪ ਤੇ ਡਰਵੇ, ਕਿ ਸਾਨੂੰ ਵੀ ਪਾਪ ਕਰਨ ਲੱਗਿਆਂ ਕਿਸੇ ਦੂਸਰੇ ਜੀਵ ਨੂੰ ਕਸ਼ਟ ਪਹੁੰਚਾਉਣ ਲੱਗਿਆਂ 100 ਵਾਰੀ ਸੋਚਣਾ ਚਾਹੀਦਾ ਹੈ। ਗੁਰਬਾਣੀ ਦਾ ਫਰਮਾਨ ਵੀ ਹੈ, ਕਰਮੀ ਆਵੇ ਕੱਪੜਾ। ਸਾਡੇ ਸਰੀਰ ਵਿੱਚ ਜੇ ਜਮਾਂਦਰੂ ਕੋਈ ਦੋਸ਼ ਹੁੰਦਾ ਤਾਂ ਉਹ ਸਾਡੇ ਕੀਤੇ ਹੋਏ ਕਰਮਾਂ ਕਰਕੇ ਹੁੰਦਾ। ਸੋ ਅਸੀਂ ਜੇ ਅੱਗੇ ਵਾਸਤੇ ਵੀ ਅੱਗੇ ਆਪਣੇ ਜੀਵਨ ਨੂੰ ਸੁਧਾਰਨਾ ਚਾਹੁੰਦੇ ਹਾਂ ਤਾਂ ਸਾਨੂੰ ਜੀਵ ਹੱਤਿਆ ਵਰਗੇ ਕਨਸੈਪਟ ਤੋਂ ਜਾਂ ਛੋਟੇ ਛੋਟੇ ਜੀਵ ਨੂੰ ਵੀ ਦਇਆ ਕਰਨੀ, ਉਸ 'ਤੇ ਦਇਆ ਕਰਨੀ, ਉਸ ਪਰਮੇਸ਼ਰ ਦੀ ਅੰਸ਼ ਤਾਂ ਚੀਟੀ ਤੇ ਕੁੰਚ ਰਸਤੂਲਾ ਸਭ ਪਰ ਕਿਰਪਾ ਦਿਸ਼ਟ ਕਰ ਫੁੱਲਾ। ਬਾਬਾ ਜੀ, ਇਹ ਵੀ ਜੇ ਆਪਾਂ ਕਨਸੈਪਟ ਰੱਖੀਏ ਕਿ ਜਦੋਂ ਅਸੀਂ ਸਮਾਜ ਵਿੱਚ ਵਿਚਰਦੇ ਹਾਂ ਤਾਂ ਕੁਦਰਤ ਨਾਲ ਪ੍ਰੇਮ ਸਿਖਾਉਂਦੀ ਹੈ ਗੁਰਬਾਣੀ, ਜੀਵਾਂ ਨਾਲ ਪ੍ਰੇਮ ਸਿਖਾਉਂਦੀ ਹੈ ਗੁਰਬਾਣੀ, ਪਰ ਫਿਰ ਵੀ ਕਿਤੇ ਨਾ ਕਿਤੇ ਧਰਮ ਦੇ ਨਾਂ 'ਤੇ ਜੀਵ ਹੱਤਿਆ ਨੂੰ ਪ੍ਰਮੋਟ ਕੀਤਾ ਜਾਂਦਾ ਜੀ, ਇਹ ਤੁਹਾਡੇ ਹਿਸਾਬ ਨਾਲ ਕਿਵੇਂ? ਮੇਰੇ ਖਿਆਲ 'ਚ ਸਿੱਖ ਹੀ ਧਰਮ ਦੂਜੇ ਧਰਮਾਂ 'ਚ ਹੈਗਾ ਆ। ਮੈਂ ਹੁਣ ਉਸ ਸਟੇਜ ਦੇ ਉੱਤੇ ਉਹਨਾਂ ਧਰਮਾਂ ਦਾ ਨਾਮ ਨਹੀਂ ਲੈਣਾ ਚਾਹਾਂਗਾ, ਕਿਉਂਕਿ ਦਾਸ ਜਿੰਨਾ ਵੀ ਪ੍ਰਚਾਰ ਕਰਦਾ ਹੈਗਾ ਕਦੇ ਵੀ ਕਿਸੇ ਧਰਮ ਦੀ ਬੁਰਾਈ ਜਾਂ ਨਿੰਦਿਆ ਜਾਂ ਉਹਦੇ ਰਿਐਲਿਟੀ ਫੈਕਟ ਨੂੰ ਜਿਹੜਾ ਹੈਗਾ ਆ, ਮੈਂ ਸਟੇਜ 'ਤੇ ਬੋਲ ਕੇ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹਾਂਗਾ। ਅਤੇ ਪਰ ਇਸ ਤਰ੍ਹਾਂ ਸਾਡੀ ਗੁਰਬਾਣੀ ਦੇ ਵਿੱਚ ਤਾਂ ਬੜੀ ਹਦਾਇਤ ਕੀਤੀ ਹੈਗੀ ਆ, ਚਾਹੇ ਉਹ ਪੌਦਾ ਹੈ, ਚਾਹੇ ਫੁੱਲ ਹੈ, ਜਾਂ ਗੁਲਾਬ ਦਾ ਫੁੱਲ ਹੈ, ਜਾਂ ਪੰਛੀ ਹੈ, ਕੋਈ ਜੀਵ ਜੰਤ ਹੈਗਾ ਆ। ਤਾਂ ਹੀ ਦਾਸ ਨੇ ਵੀ ਇੱਕ ਆਮ ਦੀਵਾਨਾ ਦੀ ਬਚਨ ਕਹਿਣਾ ਹੁੰਦਾ ਹੈ, ਜੋ ਕਿ ਸਾਡਾ 12 ਮਾਹ ਦੇ ਪਾਠ 'ਚ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਉਚਾਰਿਆ ਹੈਗਾ ਕਿ 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਇਹ ਦਾਸ ਤੁਕ ਜਿਹੜੀ ਹੈਗੀ ਨਾ, ਬੜੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਸਾਡੇ ਸਾਨੂੰ ਦਿਮਾਗ 'ਚ ਸਿਹਤ ਦੇਣ ਦੇ ਲਈ। ਤੂੰ 68 ਤੀਰਥਾਂ ਦੀ ਯਾਤਰਾ ਕਰ ਲੈ, ਕੋਈ ਫਾਇਦਾ ਨਹੀਂ, ਤੂੰ ਸਗਲ ਪੁੰਨ ਕਰ ਲੈ, ਮੰਦਰ ਬਣਾ ਲੈ, ਚੰਗੇ ਕੰਮ ਕਰ ਲੈ, ਧਾਰਮਿਕ ਸਥਾਨ ਕਰ ਲੈ, ਸਕੂਲ ਪੜ੍ਹਾ ਲੈ, ਬੱਚਿਆਂ ਨੂੰ ਪੜ੍ਹਾ ਲੈ, ਪਰ ਜੀ ਦਇਆ ਪਰਵਾਨ, ਕਿਸੇ ਜੀਵ ਕਹਿ ਲੈ, ਚਾਹੇ ਪੰਛੀ ਕਹਿ ਲੈ, ਪੌਦਾ ਕਹਿ ਲੈ, ਜਾਨਵਰ ਕਹਿ ਲੈ, ਇਨਸਾਨ ਕਹਿ ਲੈ, ਮਨੁੱਖ ਕਹਿ ਲੈ, ਜਾਂ ਕੋਈ ਜਾਤੀ ਧਰਮ ਦਾ ਵਿਤਕਰਾ ਨਹੀਂ, ਉਹ ਪਰਵਾਨ ਹੈਗਾ ਤੇਰਾ। ਅਤੇ ਇਸ ਕਰਕੇ ਸਿੱਖ ਨੂੰ ਚਾਹੇ ਕੋਈ ਵੀ ਧਰਮ ਦਾ ਹੋਵੇ, ਜਿਸ ਤਰ੍ਹਾਂ ਕਿ ਦਾਸ ਨੂੰ ਵੀ ਅੱਜ ਕੋਈ ਬੰਦਾ ਦੱਸ ਰਿਹਾ ਸੀ ਕਿ ਮੈਂ ਕਿਤੇ ਮੈਸੇਜ ਪੜ੍ਹ ਰਿਹਾ ਸੀਗਾ, ਕੋਈ ਮੁਸਲਮਾਨ ਵੀਰ ਜਿਹੜਾ ਸੀਗਾ ਸਿੱਖਾਂ ਦੇ ਲਈ ਬੜੀਆਂ ਵਧਾਈਆਂ ਦੇ ਰਿਹਾ ਸੀਗਾ, ਸਿੱਖਾਂ ਨੂੰ ਆਪਣੇ ਖੱਬੇ ਹੱਥ ਦੇ ਨਾਲ ਸਲੂਟ ਮਾਰਦਾ ਸੀਗਾ, ਕਹਿੰਦਾ ਮੈਂ ਸਿੱਖ ਏਡ ਜਿਹੜੀ ਸੰਸਥਾ ਹੈਗੀ ਹੈ, ਜਿਹੜੇ ਕਿ ਇੱਕ ਮਤਲਬ ਸਾਡੇ ਧਰਮ ਦੇ ਇਸਲਾਮ ਦੇ ਜਿਹੜੇ ਲੋਕਾਂ ਨੂੰ ਵਿਚਾਰਿਆਂ ਨੂੰ ਤਕਲੀਫਾਂ ਆ ਰਹੀਆਂ ਨੇ, 1,00,000 ਬੰਦੇ ਨੂੰ ਜਿਹੜਾ ਕਿ ਉਹ ਦੂਸਰੇ ਦੇਸ਼ 'ਚੋਂ ਕੱਢਿਆ ਜਾ ਰਿਹਾ, ਮੈਂ ਨਾਮ ਨਹੀਂ ਲਵਾਂਗਾ, ਅਤੇ ਕਹਿੰਦਾ ਕਿ ਸਾਡੇ ਉਹਨਾਂ ਰਿਫਿਊਜੀਆਂ ਨੂੰ, ਮੁਸਲਮਾਨ ਰਿਫਿਊਜੀਆਂ ਨੂੰ ਇਹ ਸਿੱਖ ਭਾਈਚਾਰੇ ਨੇ, ਪਤਾ ਨਹੀਂ ਕਿੱਥੋਂ ਅਮੈਰੀਕਾ ਤੋਂ ਆਏ ਕਿ ਇੰਡੀਆ ਤੋਂ ਆਏ ਜਾਂ ਆਸਟ੍ਰੇਲੀਆ ਤੋਂ ਕਿੱਥੋਂ ਵੀ ਆਏ ਨੇ, ਔਰ ਰੋਜ਼ 1,00,000 ਬੰਦੇ ਨੂੰ ਫੀਡ ਕਰਦੇ ਪਏ ਨੇ, ਕਹਿੰਦਾ ਮੈਂ ਇਹ ਸਿੱਖਾਂ ਨੂੰ ਸਲਾਮ ਕਰਦਾ ਹੈਗਾ ਹਾਂ, ਮੈਂ ਇਹਨਾਂ ਦੇ ਗੁਰੂਆਂ ਨੂੰ ਸਲਾਮ ਕਰਦਾ, ਮੈਂ ਤਾਂ ਪੀਰਾਂ ਨੂੰ ਸਲਾਮ ਕਰਦਾ ਹੈਗਾ, ਮੈਨੂੰ ਇਹ ਆਪਣੀ ਲੋਕੇਸ਼ਨ ਦੱਸਣਗੇ ਕਿੱਥੇ ਮਿਲਣਗੇ, ਮੈਂ ਆਪਣੇ ਵੱਲੋਂ ਜੋ ਤਿਲ ਫੁੱਲ ਹੈਗਾ ਮੈਂ ਉਸ ਕੰਟਰੀ ਦੇ ਵਿੱਚ ਆ ਕੇ, ਉਹ ਮੁਸਲਮਾਨ ਵੀਰ ਬਾਰ ਖੱਬੇ ਹੱਥ ਨਾਲ ਸਲਾਮ ਕਰਦਾ ਸੀ, ਮੈਨੂੰ ਬੜਾ ਅੱਛਾ ਲੱਗ ਰਿਹਾ ਸੀਗਾ, ਕੋਈ ਖੱਬੇ ਹੱਥ ਦੇ ਨਾਲ ਸਲਾਮ ਵੀ ਕਰਦਾ ਪਿਆ ਹੈਗਾ ਆ, ਔਰ ਸਿੱਖਾਂ ਦੀ ਮਹਿਮਾ ਵੀ ਕਰਦਾ ਪਿਆ ਹੈਗਾ ਆ। ਅਤੇ ਦਾਸ ਦਾ ਵੀ ਉਦੋਂ ਉਦੋਂ ਪੜ੍ਹ ਕੇ ਮਨ ਬੜਾ ਗਦਗਦ ਹੋਇਆ ਕਿ ਕੱਲ੍ਹ ਦੇਖੋ ਸਾਨੂੰ ਕਿਤਨੀ ਸਿੱਖੀ ਦਾ ਸਰੂਪ ਦਿੱਤਾ ਹੈਗਾ ਆ। ਦਾਸ ਜਦੋਂ ਵੀ ਦੁਨੀਆਂ 'ਚ ਐਸੇ ਸਰੂਪ 'ਚ ਵਿਚਰਦਾ ਹੈਗਾ ਕਿ ਮੈਂ ਅਮੈਰੀਕਾ ਜਾਵਾਂ, ਕਿ ਕੈਨੇਡਾ ਜਾਵਾਂ, ਕਿ ਯੂਰਪ ਜਾਵਾਂ, ਕਿਹੜਾ ਦੇਸ਼ ਮੈਂ, ਦਾਸ ਨੇ ਨਹੀਂ ਗਿਆ ਹੈਗਾ ਧਰਮ ਪ੍ਰਚਾਰ ਦੇ ਲਈ, ਔਰ ਦਾਸ ਨੇ ਸਰੂਪ 'ਚ ਬੜੀਆਂ ਬਰਕਤਾਂ ਖੁਸ਼ੀਆਂ ਮਿਲੀਆਂ। ਅਤੇ ਉਦੋਂ ਜਦੋਂ ਉਸ ਬੰਦੇ ਦੇ ਮੈਂ ਮੈਸੇਜ ਪੜ੍ਹਿਆ ਤਾਂ ਮੇਰਾ ਮਨ ਹੀ ਬੜਾ ਖੁਸ਼ ਹੈ, ਮੇਰਾ ਮਸਤਕ ਸੀਗਾ ਇਹ ਕੱਲ੍ਹ ਦੇ ਚਰਨ ਦੇ ਨਾਲ ਬਾਰ ਬਾਰ ਝੂਮਦਾ ਸੀਗਾ ਕਿ ਸੱਚੇ ਪਾਤਸ਼ਾਹ ਤੂੰ ਸਾਨੂੰ ਇਹੋ ਜਿਹੀ ਸਿੱਖ ਦਿੱਤੀ ਕਿ ਅਸੀਂ ਇੱਕ ਇਨਸਾਨ ਨੂੰ ਪਿਆਰ ਕਰਦੇ ਹਾਂ, ਅਸੀਂ ਜੀਵ ਜੰਤ ਨੂੰ ਪਿਆਰ ਕਰਦੇ ਹਾਂ, ਔਰ ਹਰ ਇੱਕ ਸਾਡੇ ਜਗਿਆਸੂ ਨੂੰ ਚਾਹੇ ਕੋਈ ਵੀ ਧਰਮ ਦਾ ਹੋਵੇ ਪਰ ਉਹਨੂੰ ਇੱਕ ਪਿਆਰ ਕਰਨਾ ਚਾਹੀਦਾ, ਇਸਲਾਮ ਆਪਣੇ ਜੀਵਾਂ ਨੂੰ ਪਿਆਰ ਕਰਨਾ ਚਾਹੀਦਾ। ਜੀ ਬਾਬਾ ਜੀ, ਜਾਂਦੇ ਜਾਂਦੇ ਆਪ ਜੀ ਸਾਡੇ ਦਰਸ਼ਕਾਂ ਨੂੰ ਹੋਰ ਗੁਰਬਾਣੀ ਦੀ ਕੀ ਸੇਧ ਦੇਣਾ ਚਾਹੋਗੇ ਜੀ?
बस मैं एक आप जो दर्शकों को यही गल कहांगा कि जीवन च कदे डोलो ना जी, बस तू डोलो ना हमेशा। अगर तू पाठ करदा है बहुत अच्छी गल, नहीं भी पाठ करदा हैगा ना तू अपने मालक नु उलहंबा ना दे ते देखो तेरे जीवन च कितनिया बरकतां पैन गया। जड़े के गुरसिखा ने कलगीधर पिता दे कोल जदों के गुरु ग्रंथ साहिब दा स्वरूप दुबारा लिखाया सीगा और जिन्हां ने श्री गुरु ग्रंथ साहिब स्वरूप सारी जड़ी के बाणी दा टीका सुनिया या दिमाग च रख्या हैगा और शरीर दे से शरीर सने शरीर दे अपना आसमान गए ने परलोक नु गए हैगे ने। इतनी गुरबाणी सुनन दी गुरबाणी बनन दी बहिमा हैगी है। आखरी कॉल भी ले ली बाबा जी, एक दर्शक होर जुड़े साडे नाल। हां जी हाँ जी, हेलो जी। हाँ जी जी, वाहेगुरु जी का खालसा वाहेगुरु जी खालसा वाहेगुरु जी की फतेह। हाँ जी, मैं चंडीगढ़ तो बोल रही हूँ जी, परविंदर कौर। धन्यवाद जी आप जी का। हाँ जी, मेरा क्वेश्चन सीगा भी रोज अरदास करी दी अमृत वेले बट जदो सवेरे उठी ते उठा नहीं जांदा जी। थोड़ा सौण दा शेड्यूल की है थोड़ा जी, किन्ने बजे सौ जाने होने? ਸੌਂਦੀ ਤਾਂ ਮੈਂ ਲੇਟ ਆ ਬਿਕੋਜ਼ ਸਵੇਰੇ ਕਿਸਮ ਦੀ ਤਿਆਰੀ ਕਰਕੇ ਸੌਣਾ ਹੁੰਦਾ ਤੇ ਬਟ ਦੁਪਹਿਰ ਨੂੰ ਜ਼ਰੂਰ ਰੈਸਟ ਕਰ ਲਈ ਤਾਂ ਘੰਟਾ ਤੇ ਇਸ ਕਰਕੇ ਜੀ। ਹਾਂ ਭਾਜੀ ਦੇਖੋ ਜੀ ਇੱਦਾਂ ਹੈ ਕਿ ਇਹ ਤਾਂ ਬਖਸ਼ਿਸ਼ ਤਾਂ ਬਾਬਾ ਜੀ ਨੇ ਆਪ ਹੀ ਗੁਰੂ ਸਾਹਿਬ ਨੇ ਕਿਰਪਾ ਹੀ ਕਰਨੀ ਹੈਗੀ ਹੈ, ਪਰ ਤੁਸੀਂ ਦ੍ਰਿੜ ਹੋ ਕੇ ਆਪਣਾ ਵਿਸ਼ਵਾਸ ਕਰੋ ਔਰ ਜਾਂ ਤਾਂ ਕੋਈ ਮਤਲਬ ਮਜ਼ਬੂਤ ਅਲਾਰਮ ਲਗਾਵੋ ਜਾਂ ਆਪਣੇ ਮਨ ਨੂੰ ਦ੍ਰਿੜ ਕਰਕੇ ਸੌਵੋ ਕਿ ਵੀ ਮੈਂ ਸੱਚੇ ਪਾਤਸ਼ਾਹ ਗਰੀਬ ਨਹੀਂ ਹੋਈ, ਮੇਰੇ ਤੋਂ ਕਿਰਪਾ ਕਰੋ, ਮੈਂ ਸਵੇਰੇ 4 ਵਜੇ 4:30 ਵਜੇ ਉੱਠਾਂ। ਔਰ ਤੁਸੀਂ ਦੇਖ ਲਵੋ ਨਹੀਂ ਵੀ 4:30 ਉੱਠ ਸਕਦੇ, ਤੁਸੀਂ 2 ਵਜੇ 2:30 ਵਜੇ ਜਦੋਂ ਵੀ ਤੁਹਾਡੀ ਅੱਖ ਖੁੱਲ੍ਹਦੀ ਹੈਗੀ ਹੈ ਤੁਸੀਂ ਉਸੇ ਵੇਲੇ ਆਪਣਾ ਦਵਾ ਦਾ ਇਸ਼ਨਾਨ ਕਰਕੇ ਅਤੇ ਆਪਣਾ ਨਿਤਨ ਪਾਠ ਕਰਕੇ ਫਿਰ ਭਾਵੇਂ ਦੁਬਾਰਾ ਸੌਂ ਜਾਵੋ, ਉਹ ਕੋਈ ਮਾੜੀ ਗੱਲ ਨਹੀਂ ਹੈਗੀ। ਐਟਲੀਸਟ ਤੁਸੀਂ ਆਪਣਾ 5 ਬਾਣੀ ਦਾ ਪਾਠ ਕਰਕੇ ਦੁਬਾਰਾ ਭਾਵੇਂ ਸੌਂ ਜਾਵੋ, ਫਿਰ ਆਪਣੇ 7 ਵਜੇ 8 ਵਜੇ ਉੱਠ ਕੇ ਜੋ ਤੁਹਾਡੇ ਰੂਟੀਨ ਹੈਗੀ ਕਰ ਲਵੋ, ਪਰ ਤੁਸੀਂ ਰਾਤ ਨੂੰ ਕਿਸੇ ਵੇਲੇ ਉੱਠ ਕੇ ਆਪਣਾ ਪਾਠ ਜੋ ਕਰ ਲਓ, ਨਿਤ ਨੇ ਅੰਮ੍ਰਿਤ ਵੇਲਾ ਕਰਨਾ ਸਫਲ ਕਰਨਾ ਬਹੁਤ ਜ਼ਰੂਰੀ ਸਾਡੇ ਜੀਵਨ ਦੇ ਲਈ ਜੀ। ਹੋਰ ਕੋਈ ਸਵਾਲ ਭੈਣ ਜੀ? ਧੰਨਵਾਦ, ਥੈਂਕ ਯੂ ਜੀ ਕਾਲ ਕਰਨ ਦੇ ਲਈ। ਹਾਂਜੀ ਬਾਬਾ ਜੀ, ਸਮਾਂ ਇਜਾਜ਼ਤ ਨਹੀਂ ਦੇ ਰਿਹਾ ਜੀ, ਹੁਣ ਕਿਰਪਾ ਹੋਰ ਵਿਚਾਰ ਨੂੰ ਅੱਗੇ ਵਧਾਈਏ। ਸੋ ਆਪ ਜੀ ਸਾਡੇ ਸਟੂਡੀਓ ਵਿੱਚ ਆਏ, ਸਾਡੇ ਦਰਸ਼ਕਾਂ ਨਾਲ ਗੁਰਮਤਿ ਵਿਚਾਰਾਂ ਸਾਂਝੀਆਂ ਕੀਤੀਆਂ, ਇਸ ਤੋਂ ਇਲਾਵਾ ਦੁਨਿਆਵੀ ਜੀਵਨ ਵਿੱਚ ਕਾਮਯਾਬੀ ਦੇ ਲਈ ਬੱਚਿਆਂ ਨੂੰ ਸੋਹਣੇ ਨੁਕਤੇ ਵੀ ਦਿੱਤੇ। ਆਪ ਜੀ ਦਾ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਫਿਰ ਹਾਜ਼ਰ ਹੋਵਾਂਗੇ 8 ਵਜੇ ਇਸੇ ਸਮੇਂ ਲਾਈਵ ਗੁਰਮਤਿ ਵਿਚਾਰ ਪ੍ਰੋਗਰਾਮ ਲੈ ਕੇ। ਬਿਲਕੁਲ ਸਹੀ ਜਵਾਬ। 21ਵੀਂ ਸਦੀ ਦਾ ਨਵਾਂ ਉਪਰਾਲਾ ਲੈ ਕੇ ਤੁਹਾਡੇ ਸੱਦੇ ਤੇ ਆਵਾਂਗੇ, ਤੁਹਾਡੇ ਪਿੰਡ ਤੁਹਾਡੇ ਸ਼ਹਿਰ, ਸਵਾਲਾਂ ਵਿੱਚੋਂ ਪੁੱਛੇ ਜਾਣਗੇ ਸਿਰਫ 10 ਸਵਾਲ। ਵੇਖਦੇ ਹਾਂ ਫਿਰ ਕੌਣ ਬਣੇਗਾ ਪਿਆਰੇ ਦਾ ਪਿਆਰਾ। ਜਲਦ ਆ ਰਿਹਾ ਹੈ ਗੁਰਬਾਣੀ ਟੀਵੀ ਤੇ, ਵਧੇਰੇ ਜਾਣਕਾਰੀ ਲਈ ਸੰਪਰਕ ਕਰੋ 9781913113।